जी आई नू प्यारे विद्यार्थियों, 8वीं जमात की अंग्रेजी की किताब इंग्लिश ग्रामर एंड कंपोजिशन उस द लेसन नंबर 7 एक्टिव एंड पैसिव वॉइस उस दिया होर एंड विच जड़िया मिसलेनियस एक्सरसाइजेज ने वो करन जा रहे हैं। सो एक्सरसाइज 1 एंड 2 अंडर द टाइटल मिसलेनियस एक्सरसाइजेज, ठीक है। सो नोटबुक अते पेन ले लो, आंसर्स नू कॉपी डाउन कर लो, पर बाद चो इन्होंने एक्सरसाइजेज नू अपने आप बिना देखे भी करने का अभ्यास जरूर करो। सो शुरू करिए। सो चेंज द वॉइस, अगर एक्टिव है तो पैसिव वॉइस कर दो, जो पैसिव है तो एक्टिव वॉइस कर दो, ठीक है। व्हाट डू यू वांट? सो डू प्रेजेंट टेंस है, सो इज एम आर आएगा, ठीक है, तो वांट द वांटेड बनेगा। सो की बनेगा? व्हाट इज वांटेड बाय यू, ठीक है। Why did you abuse me? So did past tense है, ये मतलब was या were आएगा। So why तो इतने रहेगा क्योंकि question है, why है नी दा बन जाएगा I, तो पहले लगेगा was क्योंकि did है। Why was I abused दा बन जाएगा abused by you, तो मोरे लग जाएगा by you। So why was I abused by you? ठीक है। Who stole your pen? Who दा बन जाएगा by whom? वाज, क्योंकि स्टोल सेकेंड फॉर्म है ये स्टील स्टोल स्टोलन, ये लगा वाज आएगा। वाज योर पेन स्टोलन, ठीक है, मतलब कि हु स्टोल योर पेन, तुहाडा पेन किने चोरी किया, ते बाय हुम वाज योर पेन स्टोलन, तुहाडा पेन किहदे द्वारा चोरी किया गया, ठीक है। हुम विल यू इलेक्ट प्रेजिडेंट, तुसी किनू राष्ट्रपति चुनोगे, ठीक है। सो हुम दा बन जाएगा हु, ते विल इलेक्ट बन जाएगा विल बी इलेक्टेड, हु विल बी इलेक्टेड प्रेजिडेंट बाय यू, ठीक है, हु विल बी इलेक्टेड प्रेजिडेंट बाय यू। हाउ हैज द टीचर मार्क मी एबसेंट, अर्थात टीचर ने मेरी गैर हाजिरी किमें लगा दी है। सो हाउ दा, हाउ ही देगा पहले स्टार्टिंग विच, क्योंकि क्वेश्चन है, और हैज द टीचर मार्क, यदि लिखी कि प्रेजेंट परफेक्ट हैज है। सो बीन तो लगेगा वे की कहते हैं पैसिव वॉइस बीन लगेगा, ठीक है। हाउ हैज द टीचर मार्क मी एबसेंट, सो हाउ हैव आई बीन मार्क्ड एबसेंट, हम देखो इतने जो सब्जेक्ट से वो उड़ गया, जिदा असं पहले सवाल नहीं किए थे जेदे सब्जेक्ट दसिया नहीं सगा, तो सब्जेक्ट असं अपने लो लाना सगा, तो उन्हें उल्टा है, तो असं हम की किया है हाउ हैव आई बीन मार्क्ड एबसेंट, सीधा। सो एबसेंट मार्किंग कितना की जाती, कहते कौन करता है, टीचर करता है, सो लिखने की लोड़ नहीं हैगी। सो हाउ हैव आई बीन मार्क्ड एबसेंट, अगे चलिए। हु हैड विजिटेड दिल्ली, वो बन जाएगा बाय हूम, दिल्ली हैड का बन जाएगा बीन, विजिट का विजिटेड रहेगा ही उदा ही क्योंकि हैड के नाल थर्ड फॉर्म आती है। बाय हूम हैड दिल्ली बीन विजिटेड, फिर आ गया वेन डिड यू प्लक दीज फ्लावर्स, ए वाले फुल तुसी कदों तोड़े, प्लक मैंने तोड़ने पुटने, वैन डिड यू प्लक दीज फ्लावर्स, तुसी ए वाले फुल कदों तोड़े। सो वैन दा पहले स्टार्टिंग वैन रहेगा क्योंकि क्वेश्चन मार्क जिथे आ जाता है उत्थे स्टार्टिंग दे इस तरह ही रहेगा। वैन वर, क्योंकि डिड आएगा या वाज आएगा या वर आएगा, तो फ्लावर्स ने बहुवचन है इस करके वर आएगा। सो वैन वर दीज फ्लावर्स प्लक्ड, प्लक दा मैंने प्लक्ड बाय यू, ठीक है। हुम डिड यू सी, हुम दा बनेगा हु, डिड करके वाज या वर आएगा, सो इतने वाज आएगा हु वाज सीन, सी दा बनेगा सीन बाय यू। फिर है व्हाट इज बीइंग रेड बाय यू, हुन बीइंग है मतलब कि पैसिव वॉइस हैगी है, सो यदा मतलब पक्का है जो बीइंग असी जल्द एक्टिव करांगे तो फिर जी वर्ब है वो आई एन जी लग जाएगा, तो रीड द रीडिंग बन गया। सो वट इज बींग रेड बाय यू, अर्थात वट आर यू रीडिंग, ठीक है। अगे चलिए, हुज बुक हैड बीन टेकन बाय हिम, हूँ हैड बीन है कि पैसिव वॉइस है, सो असी पैसिव वॉइस तो एक्टिव करना है, सो बीन जड़ा है उड़ जाएगा तो हैड टेकन आ जाएगा, ठीक है। सो हुज बुक हैड ही, हिम का ही हो जाएगा टेकन, हुज बुक हैड ही टेकन। सो बच्चे जिदा मैं तुम्हें पहले दसिया कि तुसी एक्टिव टू पैसिव बनाओ ते पैसिव टू एक्टिव बनाओ, फिर वो एक तो डबल प्रैक्टिस हो जाएगी, तो नाले दूजी गल ये सारी बरीकियां जड़ियां ने वो चंगी तरह तुम्हें समझ आ जाएगी।
ਤੇ ਹੁਣ ਤੱਕ ਜਿੰਨੀ ਅਸੀਂ ਐਕਸਰਸਾਈਜ਼ ਕੀਤੀਆਂ ਮੈਨੂੰ ਲੱਗਦਾ ਹੈ ਘੱਟ ਤੋਂ ਘੱਟ 100 ਤੋਂ ਉੱਪਰ ਜਿਹੜੇ ਐਗਜ਼ਾਮਪਲ ਜਿਹੜੇ ਬਣ ਜਾਣਗੇ 100 ਤੋਂ ਉੱਪਰ ਜ਼ਿਆਦਾ ਹੈ ਨਾ ਸੋ ਇੰਨੇ ਸਾਰੇ ਐਗਜ਼ਾਮਪਲ ਬਹੁਤ ਜ਼ਿਆਦਾ ਹੁੰਦੇ 100 ਤੋਂ ਵੀ ਜ਼ਿਆਦਾ ਕ੍ਰੋਸ ਕਰ ਜਾਣਗੇ ਆਪਣੇ ਅੱਗੇ ਦੇਖੀਏ ਐਕਸਰਸਾਈਜ਼ ਨੰਬਰ 2 ਮਿਸਲੇਨੀਅਸ ਵਿੱਚ ਸਿਟ ਡਾਊਨ ਪਲੀਜ਼ ਕਿਰਪਾ ਕਰਕੇ ਬੈਠ ਜਾਓ ਹੁਣ ਇਹੋ ਜਿਹੇ ਜਿਹੜੇ ਹੈਗੇ ਨੇ ਇਹਨਾਂ ਨੂੰ ਕਿੱਦਾਂ ਕਰੀਦਾ ਇਹ ਹੈਗੇ ਨੇ ਇੰਪੈਰੇਟਿਵ ਟੈਸਟ ਇੰਪੈਰੇਟਿਵ ਸੈਂਟੈਂਸਿਸ ਇੰਪੈਰੇਟਿਵ ਵਿੱਚ ਕੀ ਹੁੰਦਾ ਜਾਂ ਰਿਕੁਐਸਟ ਕੀਤੀ ਜਾਂਦੀ ਹੈ ਜਾਂ ਆਰਡਰ ਦਿੱਤਾ ਜਾਂਦਾ ਹੈ ਜਾਂ ਕੋਈ ਹਦਾਇਤ ਦਿੱਤੀ ਜਾਂਦੀ ਹੈ ਯੂ ਇਦਰ ਇਨਸਟਰਕਟ ਔਰ ਆਰਡਰ ਔਰ ਰਿਕੁਐਸਟ ਤੇ ਇੱਥੇ ਕੀ ਹੈਗਾ ਪਲੀਜ਼ ਕੀ ਦਰਸਾਉਂਦਾ ਹੈ ਰਿਕੁਐਸਟ ਦਰਸਾਉਂਦਾ ਹੈ ਪਲੀਜ਼ ਦਾ ਮਤਲਬ ਕਿ ਬੇਨਤੀ ਕਰਦਾ ਸੋ ਯੂ ਆਰ ਰਿਕੁਐਸਟਡ ਟੂ ਸਿਟ ਡਾਊਨ ਡੂ ਨਾਟ ਮੇਕ ਅ ਨੋਇਜ਼ ਇਹ ਵੀ ਇੰਪੈਰੇਟਿਵ ਹੈਗਾ ਇਹ 'ਚ ਕੋਈ ਆਰਡਰ ਦਿੱਤਾ ਜਾ ਰਿਹਾ ਹੁਕਮ ਕੀਤਾ ਜਾ ਰਿਹਾ ਰੌਲਾ ਨਾ ਪਾਓ ਸੋ ਇਹ ਬਣ ਜਾਏਗਾ ਯੂ ਆਰ ਆਰਡਰਡ ਨਾਟ ਟੂ ਮੇਕ ਅ ਨੋਇਜ਼ ਇਹ ਡੂ ਨਾਟ ਹੈ ਇਹਦਾ ਬਣ ਜਾਏਗਾ ਨਾਟ ਟੂ ਮੇਕ ਅ ਨੋਇਜ਼ ਸਪੀਕ ਨੋ ਈਵਿਲ ਆਫ ਐਨੀ ਬੋਡੀ ਹੁਣ ਇਹ ਇਹਨੂੰ ਕਿੱਦਾਂ ਇਹ ਵੀ ਇੱਕ ਕਿਸਮ ਦਾ ਇੰਪੈਰੇਟਿਵ ਟੈਸਟ ਇੰਪੈਰੇਟਿਵ ਸੈਂਟੈਂਸ ਹੈ ਸੋ ਇਹ ਇੱਕ ਤਿਆ ਤਰੀਕਾ ਸੀ ਯੂ ਆਰ ਰਿਕੁਐਸਟਡ ਯੂ ਆਰ ਆਰਡਰਡ ਯੂ ਆਰ ਐਡਵਾਈਜ਼ਡ ਤੇ ਇੱਕ ਤਰੀਕਾ ਹੁੰਦਾ ਹੈ ਲੈਟ ਯੂਜ਼ ਕਰਨਾ ਹੈ ਜਾਂ ਸ਼ੁੱਡ ਯੂਜ਼ ਕਰਨਾ ਹੈ ਜਿੱਦਾਂ ਸਪੀਕ ਨੋ ਈਵਿਲ ਆਫ ਐਨੀ ਬੋਡੀ ਇਹਨੂੰ ਲਿਖਾਂਗੇ ਲੈਟ ਨੋ ਈਵਿਲ ਬੀ ਸਪੋਕਨ ਆਫ ਐਨੀ ਬੋਡੀ ਠੀਕ ਹੈ ਫਿਰ ਅੱਗੇ ਕਰਾਂਗੇ ਜਾਂ ਦੂਜਾ ਤਰੀਕਾ ਹੈ ਨੋ ਈਵਿਲ ਸ਼ੁੱਡ ਬੀ ਸਪੋਕਨ ਆਫ ਐਨੀ ਬੋਡੀ ਸੋ ਇਹ ਦੋਨੋਂ ਤਰੀਕੇ ਠੀਕ ਨੇ ਔਰ ਦੋਨੋਂ ਤਰੀਕਿਆਂ ਦੀ ਤੁਸੀਂ ਪ੍ਰੈਕਟਿਸ ਕਰੋ ਸ਼ੋ ਦਾ ਗੈਸਟ ਇਨ ਅਰਥਾਤ ਪ੍ਰਾਹੁਣਿਆਂ ਨੂੰ ਅੰਦਰ ਲੈ ਕੇ ਆਓ ਸੋ ਇਹਨੂੰ ਇੱਦਾਂ ਕਹਾਂਗੇ ਲੈਟ ਦੀ ਗੈਸਟ ਬੀ ਸ਼ੋਡ ਇਨ ਜਾਂ ਫਿਰ ਕਹਾਂਗੇ ਦੀ ਗੈਸਟ ਸ਼ੁੱਡ ਬੀ ਸ਼ੋਡ ਇਨ ਅੱਗੇ ਚਲੀਏ ਨੈਵਰ ਵੇਸਟ ਯੂਅਰ ਟਾਈਮ ਆਪਣਾ ਸਮਾਂ ਕਦੀ ਵੀ ਬਰਬਾਦ ਨਾ ਕਰੋ ਹੁਣ ਇਹ ਕੀ ਇਹ ਕਿਸਮ ਦੀ ਹੈ ਸਲਾਹ ਹੈਗੀ ਹੈ ਐਡਵਾਈਸ ਹੈਗੀ ਹੈ ਸੋ ਇਹਨੂੰ ਅਸੀਂ ਲੈਟ ਦੇ ਤਰੀਕੇ ਨਾਲ ਵੀ ਵਰਤਾਂਗੇ ਸ਼ੁੱਡ ਨਾਲ ਵੀ ਵਰਤਾਂਗੇ ਤੇ ਯੂ ਆਰ ਐਡਵਾਈਸ ਕਰਕੇ ਵੀ ਵਰਤਾਂਗੇ ਲੈਟ ਦਾ ਟਾਈਮ ਬੀ ਨੈਵਰ ਵੇਸਟਡ ਇੱਦਾਂ ਵੀ ਕਹਾਂਗੇ ਜਾਂ ਟਾਈਮ ਸ਼ੁੱਡ ਨੈਵਰ ਬੀ ਵੇਸਟਡ ਇੱਦਾਂ ਵੀ ਕਹਾਂਗੇ ਜਦੋਂ ਬੀ ਵੀ ਆ ਗਿਆ ਥਰਡ ਫਾਰਮ ਵੀ ਆ ਗਈ ਬੀ ਥਰਡ ਫਾਰਮ ਆ ਗਿਆ ਨਾ ਇਹ ਪੈਸਿਵ ਵਾਇਸ ਦੀ ਇਹ ਨਿਸ਼ਾਨੀ ਹੁੰਦੀ ਹੈ ਕਿ ਥਰਡ ਫਾਰਮ ਆਣੀ ਆਣੀ ਹੈ ਬੀ ਬੀਂਗ ਤੇ ਬੀਨ ਆਏਗਾ ਜਾਂ ਫਿਰ ਯੂ ਆਰ ਐਡਵਾਈਜ਼ਡ ਇਹ ਥਰਡ ਫਾਰਮ ਆ ਗਈ ਯੂ ਆਰ ਐਡਵਾਈਜ਼ਡ ਨੈਵਰ ਟੂ ਵੇਸਟ ਯੂਅਰ ਟਾਈਮ ਇੱਦਾਂ ਵੀ ਲਿਖ ਸਕਦੇ ਹਾਂ ਫਿਰ ਪ੍ਰੇ ਟੂ ਗੋਡ ਡੇਲੀ ਅਰਥਾਤ ਰੱਬ ਅੱਗੇ ਰੋਜ਼ ਅਰਦਾਸ ਕਰੋ ਠੀਕ ਹੈ ਸੋ ਇਹਨੂੰ ਕਿੱਦਾਂ ਕਹਿ ਸਕਦੇ ਹਾਂ ਯੂ ਆਰ ਐਡਵਾਈਜ਼ਡ ਇਹ ਵੀ ਸਲਾਹ ਹੈਗੀ ਹੈ ਯੂ ਆਰ ਐਡਵਾਈਜ਼ਡ ਟੂ ਪ੍ਰੇ ਟੂ ਗੋਡ ਡੇਲੀ ਤੁਹਾਨੂੰ ਸਲਾਹ ਦਿੱਤੀ ਜਾਂਦੀ ਹੈ ਤੁਹਾਨੂੰ ਐਡਵਾਈਸ ਦਿੱਤੀ ਜਾਂਦੀ ਹੈ ਪ੍ਰੇਰਣਾ ਕੀਤੀ ਜਾਂਦੀ ਹੈ ਕਿ ਤੁਸੀਂ ਵਾਹਿਗੁਰੂ ਅੱਗੇ ਰੋਜ਼ ਅਰਦਾਸ ਕਰੋ ਜਾਂ ਗੋਡ ਸ਼ੁੱਡ ਬੀ ਪ੍ਰੇ ਟੂ ਦੇਖੋ ਪ੍ਰੇ ਟੂ ਹੈ ਨਾ ਸੋ ਸ਼ੁੱਡ ਬੀ ਪ੍ਰੇਡ ਟੂ ਗੋਡ ਸ਼ੁੱਡ ਬੀ ਪ੍ਰੇਡ ਟੂ ਡੇਲੀ ਠੀਕ ਹੈ ਜਾਂ ਫਿਰ ਯੂ ਆਰ ਆਰਡਰਡ ਟੂ ਗੈਟ ਆਊਟ ਹੁਣ ਇਹ ਪੈਸਿਵ ਵਾਇਸ ਹੈ ਯੂ ਆਰ ਆਰਡਰਡ ਟੂ ਗੈਟ ਆਊਟ ਤੇ ਅਸੀਂ ਇਹਦਾ ਉਲਟਾ ਕੀ ਕਰਾਂਗੇ ਗੈਟ ਆਊਟ ਜੇ ਗੈਟ ਆਊਟ ਗਿਆ ਹੋਵੇ ਤੇ ਅਸੀਂ ਇਹ ਬਣਾਉਣਾ ਸੀ ਯੂ ਆਰ ਆਰਡਰਡ ਟੂ ਗੈਟ ਡਾਊਨ ਗੈਟ ਆਊਟ ਪਰ ਸਾਨੂੰ ਇਹ ਦਿੱਤਾ ਹੋਇਆ ਸੋ ਇਹ ਯੂ ਆਰ ਆਰਡਰਡ ਹੈਗਾ ਤੇ ਇਹਦਾ ਮਤਲਬ ਕਿ ਇੰਪੈਰੇਟਿਵ ਇੰਪੈਰੇਟਿਵ ਸੈਂਟੈਂਸ ਬਣੇਗਾ ਤੇ ਸਿੱਧਾ ਬਣ ਜਾ ਗੈਟ ਆਊਟ ਬਾਹਰ ਨਿਕਲ ਜਾਓ ਯੂ ਆਰ ਐਡਵਾਈਜ਼ ਨਾਟ ਟੂ ਸਮੋਕ ਤੁਹਾਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਤੰਬਾਕੂ ਨੋਸ਼ੀ ਨਾ ਕਰੋ ਸੋ ਇਹਦਾ ਸਿੱਧਾ ਬਣ ਜਾਏਗਾ ਡੂ ਨਾਟ ਸਮੋਕ ਤੰਬਾਕੂ ਨੋਸ਼ੀ ਨਾ ਕਰੋ ਫਿਰ ਆ ਗਿਆ ਯੂ ਆਰ ਰਿਕੁਐਸਟਡ ਟੂ ਕੀਪ ਕੁਆਇਟ ਤੁਹਾਨੂੰ ਚੁੱਪ ਰਹਿਣ ਦੀ ਬੇਨਤੀ ਕੀਤੀ ਜਾਂਦੀ ਹੈ ਹੁਣ ਇਹ ਵੀ ਇਧਰੋਂ ਪਤਾ ਲੱਗਦਾ ਯੂ ਆਰ ਰਿਕੁਐਸਟਡ ਹੈ ਇੰਪੈਰੇਟਿਵ ਸੈਂਟੈਂਸ ਬਣੇਗਾ ਸੋ ਪਲੀਜ਼ ਕੋਮਾ ਕੀਪ ਕੁਆਇਟ ਕਿਰਪਾ ਕਰਕੇ ਚੁੱਪ ਦਾ ਦਾਨ ਬਖਸ਼ੋ ਲੈਟ ਯੂਅਰ ਪੇਰੈਂਟਸ ਬੀ ਓਬੇਡ ਹੁਣ ਦੇਖੋ ਲੈਟ ਯੂਅਰ ਪੇਰੈਂਟਸ ਬੀ ਓਬੇਡ ਲੈਟ ਵੀ ਆ ਗਿਆ ਬੀ ਵੀ ਆ ਗਿਆ ਇਹਦਾ ਮਤਲਬ ਇਹ ਵੀ ਪਤਾ ਲੱਗਿਆ ਕਿ ਇਹ ਇੰਪੈਰੇਟਿਵ ਸੈਂਟੈਂਸ ਹੈ ਸੋ ਇਹਦਾ ਮਤਲਬ ਕੀ ਹੋ ਜਾਏਗਾ ਓਬੇ ਯੂਅਰ ਪੇਰੈਂਟਸ ਸਿੱਧਾ ਆ ਗਿਆ ਕਿਉਂਕਿ ਇੰਪੈਰੇਟਿਵ ਟੈਸਟ ਇੰਪੈਰੇਟਿਵ ਸੈਂਟੈਂਸ ਹੈ ਇਹਦੇ ਵਿੱਚ ਹਦਾਇਤ ਦਿੱਤੀ ਜਾਏਗੀ ਜਾਂ ਆਰਡਰ ਦਿੱਤਾ ਜਾਏਗਾ ਜਾਂ ਰਿਕੁਐਸਟ ਕੀਤੀ ਜਾਏਗੀ ਸੋ ਲੈਟ ਯੂਅਰ ਪੇਰੈਂਟਸ ਬੀ ਓਬੇਡ ਦਾ ਬਣ ਜਾਏਗਾ ਓਬੇ ਯੂਅਰ ਪੇਰੈਂਟਸ ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੀਆਂ ਮਿਸਲੇਨੀਅਸ ਐਕਸਰਸਾਈਜ਼ਸ ਦੀਆਂ ਦੋ ਐਕਸਰਸਾਈਜ਼ ਜਿਵੇਂ ਕਿ ਮੈਂ ਪਹਿਲੇ ਵੀ ਦੱਸਿਆ ਕਿ ਇਸੇ ਚੈਨਲ ਦੇ ਉੱਤੇ ਤੁਹਾਡੀ 8th ਕਲਾਸ ਦੀਆਂ 4 ਪਲੇਲਿਸਟ ਹੋ ਰਹੀਆਂ ਇੱਕ ਹੈਗੀ 8th ਇੰਗਲਿਸ਼ ਤੁਹਾਡੀ ਜਿਹੜੀ ਕਿਤਾਬ ਹੈ ਮਾਈ ਇੰਗਲਿਸ਼ ਕੰਪੇਨੀਅਨ ਇੱਕ ਹੈਗੀ 8th ਸਾਇੰਸ ਫਿਰ ਹੈਗੀ 8th ਮੈਥ ਅਤੇ ਫਿਰ ਹੈਗੀ 8th ਮੈਥ ਨੋਟਸ ਸੋ ਤੁਸੀਂ ਉਹ ਪਲੇਲਿਸਟਾਂ ਤੇ ਜਾ ਕੇ ਵੀ ਵੀਡੀਓਜ਼ ਦੇਖੋ ਤੇ ਤੁਹਾਡੀ ਮੈਥ ਔਰ ਸਾਇੰਸ ਦੀਆਂ ਲੋੜਾਂ ਵੀ ਇਸੇ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ ਸੋ ਤੁਸੀਂ ਇਸੇ ਤਰ੍ਹਾਂ ਨੇਮ ਦੇ ਨਾਲ ਤੇ ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਖੂਬ ਤਰੱਕੀਆਂ ਮਾਣੋ ਤੇ ਅਗਲੀ ਵੀਡੀਓ ਤੱਕ ਲਈ ਗੁੱਡ ਬਾਏ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਰੱਬ ਰੱਖਾ ਥੈਂਕ ਯੂ ਵੈਰੀ ਮੱਚ